गुड आफ्टरनून प्रधान की हाल चाल है। लो जी अज का व्लॉग स्टार्ट हो चुका है। सो अज के व्लॉग थानू की देखने को मिलेगा? अब बंडे चले दस दे दस दे ਬਾਂਡੇ ਅਸੀਂ ਕਿੱਥੇ ਚੱਲੇ ਆ? ਬਾਂਡੇ ਆ ਚੱਲੇ ਹੈਗੇ ਆਪਾਂ ਆਪਣੇ ਸਾਡੇ ਨਾਨਕੇ। ਅੱਜ ਸਮਾਨ ਬੋਲ ਲੈਣੇ ਆ ਸਾਡੇ ਨਾਨਕੇ ਚੱਲੇ ਆ ਅਸੀਂ ਘੁੰਮਣ ਪਹਿਲਾਂ ਕਿਉਂਕਿ ਦੀਦੀ ਆਈ ਤੇ ਜਾਦੀ ਬਾਹਰੋਂ ਆਈ ਇੱਕ ਵਾਰੀ ਨਹੀਂ ਕਿਤੇ ਗਏ। ਸੋ ਅੱਜ ਆਪਾਂ ਚੱਲੇ ਹੈਗੇ ਨਾਨਕੇ, ਕੱਲ ਆਪਾਂ ਕਰਨਕੇ ਪਿੰਡ ਜਾਏ ਆ, ਪਹਿਲਾਂ ਆਪਾਂ ਘੁੰਮ ਲਈਏ ਫਿਰ ਆਪਾਂ ਥੋੜੇ ਕੀ ਹੁੰਦਾ ਆਪਣੇ ਸਹੁਰਿਆਂ ਨੂੰ ਹਾਂਜੀ ਗਏ ਸੀ ਕੱਲ ਆਪਾਂ, ਤੁਹਾਨੂੰ ਪਤਾ ਹੀ ਆ ਉਹ ਦੀਦੀ ਨੇ, ਉਹ ਤਾਂ ਕਰਨ ਦਾ ਪਿੰਡ ਹੀ ਆ। ਦੀਦੀ ਨੂੰ ਥੋੜਾ ਹੁਣ ਇੱਦਾਂ ਕਹੂਗੀ ਦੱਸ ਕੀ ਕਹੂਗੀ, ਪਵਨੇ ਸਹੁਰੇ ਜਾ ਗਏ? ਅੱਛਾ ਇੱਦਾਂ, ਚਲੋ ਕੋਈ ਚੱਕਰ ਨਹੀਂ। ਅਤੇ ਹੁਣ ਆਪਣੇ ਆਹ ਇੱਕ ਦੋ ਰਿਸ਼ਤੇਦਾਰੀਆਂ 'ਚ ਘੁੰਮ ਲਈ, ਉਹਨਾਂ ਦੇ ਇੱਕ ਰਿਸ਼ਤੇਦਾਰੀ ਹੋਰ ਆ ਆਪਣੀ ਉੱਧਰ ਜਾਣਾ, ਉਹ ਤੋਂ ਬਾਅਦ ਵਿੱਚ ਫਿਰ ਆਪਾਂ ਵਿਆਹ ਦੇ ਸੱਦੇ ਦੇਣ ਵੀ ਜਾਣਾ ਹੁੰਦੀ ਹੈ ਰਿਸ਼ਤੇਦਾਰੀਆਂ ਦੇ ਵਿੱਚ, ਵਿਆਹ ਦੱਸਣ ਜਿਹਨੂੰ ਕਹਿੰਦੇ ਹੁੰਦੇ ਜਾਣਾ ਇੱਕ ਕੰਮ ਕਰ ਕਹਿੰਦਾ ਜਾਂ ਗੱਡੀ ਵੀ ਸਲਮ ਮਾਰ ਗਿਆ। ਕੱਲ੍ਹ ਪਵਨੇ ਨੂੰ ਦੀਦੀ ਨੇ ਜਿੰਮ 'ਚ ਹਾਕ ਮਾਰੀ, ਦੀਦੀ ਕਹਿੰਦੇ ਉਹ ਪਵਨੇ ਕੌਣ ਹੁੰਦਾ? ਕਦੀ ਉਹ ਪਵਨੇ ਕੀ ਹੁੰਦਾ? ਡਰ ਗਈ ਨਾ, ਡਰੇ ਗਈ ਸੀ ਕਹਿੰਦੀ ਪਵਨਦੀਪ ਸਿਖਾਲ ਦਿੱਤੀ ਆ। ਸ਼ੀਸ਼ੇ ਸਾਫ ਕਰਕੇ ਜਨਮ ਆ ਗਿਆ, ਕੀ ਚੀਜ਼ ਆ ਉਹ? ਸੱਚ ਸੀ, 5 ਕਰੋੜ ਦੀ ਲੋਟਰੀ ਪਾਈ ਸੀ ਲੈ। ਫੋਨ ਨਹੀਂ ਆਇਆ ਤੈਨੂੰ? ਮੰਮੀ ਆਇਆ ਸੀ ਫੋਨ, ਇਹਨਾਂ ਦਾ ਮੈਂ ਕਿਹਾ ਚਾਹੀਦੇ ਨਹੀਂ ਹੈਗੇ। ਮੰਮੀ ਕਹਿੰਦੇ ਨਾ ਹੋ ਨਾ ਕੁਛ ਕਹਿ ਦਿਓ, ਇਹਦੇ ਕਹਿ ਨੇ ਕਹਿੰਦੇ ਮੰਮੀ ਕਹਿੰਦੇ ਚਾਹੀਦੇ ਨਹੀਂ। ਮੈਂ ਕਿਹਾ ਮੰਮੀ ਕਹਿੰਦੇ ਅਸੀਂ ਨਹੀਂ ਲੋਟਰੀ, 5 ਕਰੋੜ ਦੀ ਸੀ ਮੰਮੀ ਦੇ ਲਾ। ਮੰਮੀ ਨੂੰ ਬਹੁਤ ਸ਼ੌਂਕ ਹੈ ਸ਼ੋ ਪਹਿਲਾਂ ਤੋਂ ਹੀ, ਹਰੇਕ ਦੀਵਾਲੀ ਨੂੰ ਮੰਮੀ ਕਰਦੀ ਆ ਮੇਰੀ, ਮੈਂ ਕਾਹਦੇ ਨਾਲ ਕਰੂੰਗਾ? ਮੰਮੀ ਨੇ ਲਈ ਨੀ, ਮੰਮੀ ਨੇ ਲੈ ਕੇ ਆ ਗਿਆ। ਮੈਂ ਕਿਹਾ ਮੰਮੀ ਰਹਿਣ ਦੇ, ਹੁਣ ਉਹਨੂੰ ਕੋਈ ਚੱਕਣੀ ਆ? ਕਿਆ ਕੋਈ ਗੱਲ ਨੀ, ਮੈਂ ਛੋਟੇ ਛੋਟੇ ਹੁੰਦੇ ਮੰਮੀ ਨੇ ਜਾਣਾ ਸਪੈਸ਼ਲ ਸ਼ਹਿਰੋਂ ਲੈਟਰੀ ਲੈ ਕੇ ਆਉਣੀ ਦੀਵਾਲੀ ਵਿੱਚ, ਲੋਟਰੀ। ਚੱਲ ਕੋਈ ਨੀ ਮੰਮੀ, ਕਵੀ ਅੱਛੇ ਦਿਨ ਆਏਗੇ, ਠੀਕ ਹੈ? ਪਾਈ ਜਾਓ ਕਦੇ ਤਾਂ ਨਿਕਲੂਗੀ। ਹੋਰ ਚਲੋ ਸਹੀ ਆ, ਬਾਕੀ ਹੁਣ ਰੈਡੀ ਸਟੈਡੀ ਹੋ ਜਾਈਏ। ਜਿਹੜੀ ਮੈਡਲ ਚੱਲੀ ਆ ਉਹ ਤਿਆਰ ਨਹੀਂ ਅਜੇ ਤੱਕ, ਹੁਣ ਦੱਸੋ ਮੰਮੀ ਕੀ ਕਹਿੰਦੇ ਆ? ਮੈਨੂੰ ਹੁਣ ਗੱਲ ਦਾ ਜਵਾਬ ਚਾਹੀਦਾ। ਤੁਸੀਂ ਜਾਦੇ ਕਹਿੰਦੇ ਸੀ ਉਹਨਾਂ ਨੂੰ ਦੱਸਦੇ ਨੇ ਪਵਨਦੀਪ ਨੇ ਹੋ ਜਾਣਾ, ਤੁਸੀਂ ਫੇਰ ਰਹਿਣਾ? ਉਹ ਕਹਿੰਦੀ ਮੇਰੇ ਕਮਰੇ ਚੋਂ ਨਿਕਲਦੇ ਨਹੀਂ ਤੁਸੀਂ, ਦੇਖੋ ਹੁੰਦਾ ਆਵਾ ਨਾ ਕਹਿੰਦਾ ਨਾ। ਉੱਦਾਂ ਦੱਸੋ ਹੁਣ ਕੌਣ ਲੇਟ ਸਾਨੂੰ? ਲੈ ਬਸ ਅਸੀਂ ਤਾਂ ਕੋਈ 15 ਮਿੰਟ ਕਰਦੇ ਨੀ, ਅਸੀਂ ਤਾਂ 3 ਸਕਿੰਟ ਲੈ ਕਰੀਦੀ ਆ। ਜਿੱਲੀਆਂ ਜਿਹੀਆਂ ਦੇਖ ਲਾ ਉਧਰ ਚੱਕ ਲਿਆ ਕਰੀ, ਆਹੋ ਕਰ ਗੱਲ ਹੁਣ ਮੰਮੀ ਚੇਤਾ ਕਹਿੰਦੇ ਰੱਖਿਆ ਕਰੋ ਮੰਮੀ ਇੱਦਾਂ ਬੈਡਰੂਮ ਚ ਕਹਿੰਦੇ। ਹਾਂਜੀ ਕਰੋ ਗੱਲ, ਬਾਬੇ ਵਾਲੇ ਕੰਮ ਰੱਖੀ ਬਾਕੀ ਜਗ੍ਹਾ ਥੋੜਾ ਜਿਹਾ ਔਖਾ ਹੋ ਜਾਂਦਾ, ਸਮਾਨ ਜ਼ਿਆਦਾ ਹੈ ਤੇ ਜਗ੍ਹਾ ਥੱਲੇ ਘੱਟ ਉੱਪਰ ਆਪਾਂ ਘੱਟ ਜਾਈਦਾ, ਚੱਕਰ ਕੀ ਅਸੀਂ ਉੱਪਰ ਘੱਟ ਜਾਂਦੇ ਕਰਕੇ ਉੱਪਰ ਰੱਖ ਨੀ ਸਕਦੇ, ਕਿਉਂਕਿ ਥੱਲੇ ਦਾ ਆਪਣਾ ਸਮਾਨ ਰੋਜ਼ ਚਾਹੀਦਾ ਹੁੰਦਾ ਆਪਾਂ ਨੂੰ। ਚਲੋ ਚਲੀਏ ਹੁਣ, ਚਲੀਏ ਮੰਮੀ। ਕਿੰਨੇ ਕੁ ਚਾਅ ਤੁਹਾਨੂੰ ਪਿੰਡ ਜਾਣ ਦਾ? ਤੈਨੂੰ ਕਿੰਨਾ ਕੁ ਚਾਅ ਨਾਨਕੇ ਜਾਣ ਦਾ? ਉਹ ਕੁੜੀ ਨੂੰ ਤਾਂ ਬਥੇਰਾ ਖੂਆ ਖਾਣ, ਮਤਲਬ ਬੋਲੀ ਬੋਲੀ ਹੁੰਦੀ, ਉਹ ਖੋਆ ਨੀ ਹੁੰਦਾ ਚਲੋ।
ਉਹ ਆ ਜਾ ਹੁਣ ਇਧਰ ਤਿਆਰੇ ਹੋਈ ਜਾਨੀ ਆ ਔਰ ਤਾਂ ਵੀ ਗੱਡੀ ਰੈਡੀ ਸਟੈਡੀ ਆ ਤੇ ਮਸੀਂ ਗੱਡੀਆਂ ਬੀਬੀਆਂ ਚਲੀਏ ਹੁਣ ਦੁਪਹਿਰ ਦਾ ਇੱਕ ਵੱਜ ਗਿਆ ਤੇ ਹੁਣ ਆਪਾਂ ਚੱਲੇ ਹਾਂ ਰੋਟੀ ਪਾਣੀ ਆਪਾਂ ਅੱਜ ਨਾਨਕੇ ਜਾ ਕੇ ਖਾਣਾ ਸਵੇਰੇ ਆਪਾਂ ਕਹਿ ਦਿੱਤਾ ਸੀਗਾ ਵੀ ਰੋਟੀ ਪਾਣੀ ਖਾਵਾਂਗੇ ਪਕੌੜੇ ਆਪਾਂ ਬੰਦ ਕੀਤੇ ਵਾ ਕਿਉਂਕਿ ਹੁਣ ਇੱਦਾਂ ਆ ਵੀ ਫਿੱਟ ਜਿਹਾ ਹੋਣਾ ਵਿਆਹ ਤੱਕ ਕਹਿਣ ਓਕੇ ਰਿਪੋਰਟ ਕਰ ਦੇਣੀ ਆ ਚਲੋ ਚਲਾ ਜਾਓ ਯਾਰ ਉੱਥੇ ਘੁੰਮੀ ਜਾਣੀ ਆ ਇਹਨੇ ਸਿੱਧੀ ਜਾਈ ਜਾਣਾ ਤੂੰ ਸਿੱਧੀ ਚੱਲ ਗੱਡੀ ਵੱਲ ਆ ਜਾ ਔਰ ਹੁਣ ਬੇਲ ਦੇਖਣ ਲੱਗ ਗਈ ਆ ਚੱਲ ਜਾ ਯਾਰ ਕਹਿੰਦੇ ਇੰਨਾ ਲੇਟ ਨਾ ਕਰਾਇਆ ਕਰ ਮੈਨੂੰ ਫਿਰ ਚੜ ਜਾਂਦੀ ਸੀ ਹੁਣ ਉਹਨੂੰ ਕੀ ਪਾ ਕੇ ਆਈ ਆ ਚੱਲ ਚਲੋ ਜੀ ਹੁਣ ਆਪਾਂ ਜਾਂਦੇ ਆ ਬਰਫੀ ਲੈ ਲਈ ਬਰਫੀ ਬਰਫੀ ਲੈ ਲਈ ਖਾ ਲਈ ਇੱਕ ਪੀਸ ਪਾ ਵੀ ਲਿਆ ਵਿੱਚੋਂ ਕੱਟ ਕੇ ਆਪਾਂ ਵਿੱਚੋਂ ਕੱਟ ਕੇ ਨਹੀਂ ਤੈਨੂੰ ਲੱਗ ਲੈ ਕੇ ਦਿੱਤਾ ਮੈਂ ਤਾਂ ਕਹਿਣਾ ਵਿੱਚੋਂ ਕੱਟ ਕੇ ਖਾਦਾ ਨਾ ਵਿੱਚੋਂ ਕੱਟ ਕੇ ਚੀਜ਼ਾਂ ਖਾਏ ਨਹੀਂ ਹੋਣਗੇ ਮੰਮੀ ਫੋਨ ਦੇ ਨਹੀਂ ਦੇ ਕਹਿਣਾ ਮੰਮੀ ਜੇ ਕੋਈ ਲਗਾ ਕਰ ਮੈਂ ਫੇ ਮੰਮੀ ਚੈੱਕ ਕਰਕੇ ਦੇਣਾ ਆ ਮੈਂ ਅਗਲੇ ਨੂੰ ਖਾ ਕੇ ਖੁੱਬ ਹੋ ਜੇ ਮੁੜ ਕੇ ਖਾ ਕੇ ਤੈਨੂੰ ਹੋ ਗਈ ਜੇ ਮੈਂ ਨਹੀਂ ਹੋ ਗਈ ਕੋਈ ਗੱਲ ਨਹੀਂ ਅਗਲੇ ਦਾ ਬਚਾ ਕਰਦੀ ਮੈਂ ਤਾਂ ਬਚਾ ਕਰਦੀ ਨਹੀਂ ਭੁੱਖੀ ਦੀ ਭੁੱਖੀ ਮਾੜੀ ਗਾਈ ਤੂੜੀ ਤੇ ਕੱਲ ਨੂੰ ਪਰੌੜੇ ਦੇਖੋਗੇ ਤੇ ਕੱਲ ਨੂੰ ਬਾਕੀ ਰੋਟੀ ਖਾਣਾ ਕੀ ਆਈ ਸੀ ਨਹੀਂ ਗੱਲ ਆ ਪਹਿਲਾਂ ਨਹੀਂ ਖਾਦੀ ਹੈ ਕਿ ਉੱਥੋਂ ਲਈ ਸੀ ਦੁਕਾਨ ਤੋਂ ਵੇਟ ਕਰਦੇ ਸੀ ਕਿ ਨਹੀਂ ਦੁਬਾਰਾ ਰੀਟੇਕ ਚਲੋ ਲੈ ਵੀ ਦੋ ਕਲੂਰੇ ਰੱਖ ਲੈ ਇਹਦਾ ਨਾਂ ਧੋਨੀ ਹੈ ਜਿਹੜਾ ਭੂਰੇ ਰੰਗ ਦਾ ਹੈ ਤੇ ਉਹਦਾ ਨਾਂ ਕਾਲੂ ਆ ਤੂੰ ਇੱਧਰ ਬੈਠ ਤੂੰ ਉੱਧਰ ਬੈਠ ਕਾਲੂ ਰਾਤ ਨੂੰ ਵੀ ਅੰਦਰ ਜਾਂਦੇ ਆ ਰਾਤ ਨੂੰ ਇੱਥੇ ਰਹਿ ਦਿੰਦੇ ਅੰਦਰੇ ਬੰਨ ਕੇ ਰੱਖ ਦੇ ਕੇ ਛੱਡ ਦਿੰਦੇ ਨੇ ਮੰਮੀ ਆਪਣੇ ਘਰੇ ਆਈ ਅੱਜ ਹਾਂਜੀ ਆਹ ਦੇਖੋ ਤਾਂ ਰੋਟੀ ਆਪਣੇ ਰੈਡੀ ਸਟੈਡੀ ਹੋ ਗਈ ਆ ਤੇ ਰੋਟੀ ਖਾਣੀ ਮੰਮੀ ਦੀ ਚੁਗਲੀਆਂ ਕਰਦੇ ਅਸੀਂ ਇਹਨੇ ਕੁੱਟਿਆ ਮੰਮੀ ਹੋਣੀ ਅੱਛਾ ਤੁਸੀਂ ਲੜਾਈਆਂ ਚ ਗਵਾ ਲਿਆ ਕੁੜੀਆਂ ਕੁੱਟੀਆਂ ਹੈ ਅੱਛਾ ਦੇਖ ਲਾ ਦੇਖ ਲਾ ਚਲ ਸਹੀ ਗੱਲ ਆ ਮੰਮੀ ਦੀ ਸ਼ਿਕਾਇਤਾਂ ਲੱਗਦੀਆਂ ਪਈਆਂ ਚਲੋ ਇੰਨਾ ਕੁਛ ਹਜੇ ਇੱਕ ਚੀਜ਼ ਹੋਰ ਵੀ ਆ ਹੋਰ ਕੀ ਆ ਉਹ ਪਾ ਲਈ ਪੰਨੀ ਅੱਛਾ ਉਹ ਪਾ ਲਿਆ ਆ ਮੈਨੂੰ ਦਹੀਂ ਦੀ ਗੋਲੀ ਭਰ ਕੇ ਦੋ ਵਿੱਚ ਥੋੜਾ ਆ ਅੱਛਾ ਪਾ ਦੋ ਹੋਰ ਕੀ ਕਰਨੇ ਬੀਜੀ ਚੀ ਭੈ ਨਹੀਂ ਗੀ ਅੱਛਾ ਮੈਂ ਤਾਂ ਕਦੇ ਬਣਾਈ ਨਹੀਂ ਅਰਬੀ ਮੈਨੂੰ ਪਤਾ ਨਹੀਂ ਜਾਨੀ ਮੰਗੇ ਬਣਾਉਣੀ ਮੈਂ ਬਣਾਉਣੀ ਪਾਛਾ ਜੀ ਚਲੋ ਜੀ ਖਾ ਲਈ ਹੁਣ ਆਪਾਂ ਅੱਜ ਭੁੱਖੇ ਆਏ ਸੀ ਕਦੇ ਇੰਨਾ ਮੈਂ ਬਣਾਇਆ ਆਪਣੇ ਲਈ ਕਹਿੰਦੇ ਸ਼ਗਨ ਦਾ ਰੋਲਾ ਪੈ ਗਿਆ ਤੇਲ ਚਵਾ ਲਿਆ ਪੈਸੇ ਦਿੱਤੇ ਹੀ ਨਹੀਂ ਕੋਈ ਨਹੀਂ ਮਗਨ ਦੇ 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 ਹੁੰਦੇ ਆ ਹੁਣ ਤਾਂ ਲੇਟ ਫੀਸ ਪੈ ਗਈ ਆ ਖਾ ਪੀ ਕੇ ਭੜਖਾ ਹਟ ਜਾ ਤੇ ਕੁੱਟ ਖਾ ਲੈਣੀ ਮੇਰੇ ਤੋਂ ਬਿਨਾਂ ਗੱਲੋਂ ਹੀ ਉਹਨੇ ਮੈਂ ਮੇਰੇ ਤੋਂ ਦੇ ਨਿਰਨੇ ਕਾਲ ਜੇ ਖਾ ਲੈਣੀ ਆ ਨਿਰਨਾ ਕਾਲ ਜੇ ਇੰਨਾ ਕੁਝ ਖਾ ਲਿਆ ਕਿਹੜਾ ਰੰਗ ਮੈਂ ਕਿਹਾ ਸੀ ਆਹ ਮੈਂ ਤੋਤੇ ਰੰਗੀ ਕਾਫੀ ਟਾਈਮ ਦੀ ਇਹਲੇ ਰੱਖੀ ਸੰਭਾਲ ਕੇ ਬੰਨਿਆ ਕਰੀ ਅੱਛਾ
ਹੁਣ ਛੱਡਦੇ ਹੀ ਸਾਨੂੰ ਮਜੈਂਟਾ ਨੂੰ ਬਹੁਤ ਟਾਈਮ ਹੋ ਗਿਆ ਪਤਾ ਮੈਨੂੰ ਕਿਹਾ ਸੀ ਮੈਂ ਕਿਹਾ ਮੈਂ ਤੋਤੇ ਰੰਗੀ ਜਾਊਂ ਪਵਨ ਦੇ ਵਿਆਹ ਆ ਤੇ ਮੈਂ ਹੁਣ ਤੋਤੇ ਰੰਗੀ ਆ ਛੱਡੀ ਹੁਣ ਤੱਕ ਨਹੀਂ ਹੈਗੀ ਉਹਨੇ ਬੀਜੀ ਹੈ ਨਾ ਹੁਣ ਇਹ ਤੋਤੇ ਰੰਗੀ ਬੰਨੀ ਅੱਛਾ ਆ ਬਹੁਤ ਪਿਆਰਾ ਕਲਰ ਹੈ ਜੈ ਗਲਵੀ ਤੇਰਾ ਗਿਆ ਫਟ ਅੱਛਾ ਇੱਕ ਹੁਆ ਲੈ ਕੇ ਆਈ ਚਲੋ ਤੱਕ ਗਿਆ ਜੀ ਤੁਸੀਂ ਗਲਵੀ ਅੱਛਾ ਅੱਛਾ इधर नू निकलना मैं खाना मैं अपने लिए मंगाइया सी जो तो मर्जी खा लो अभी जे खोल के ना रोज एक खानी खानी कोली मल्टी जो मर्जी खा लो मल्टी विटामिन है चलो चलो छन चल पिया धागा बन बिजी लेके आई डोरी छब के बीजी कहते स्टाइल आले पाए धागे जे नहीं पाने आ पाना है ये बीजी वधिया होंदा ना आ ए वधिया निकल दो चौन होर फे ठीक है दलवीर बैठा जद अगर वीर हुणे ते चल गया बाहर नूं खेडण चल गए दलवीर बैठा इत्थे चॉकलेट खा लई स्वाद सी गल तो सुनो नानी कोई चलो पग भी मम्मी ने कहती बन पग भी कोई ठीक है ऐसी होंगी दिखा दा हाँ सोहना लगता रंग सही गल है सोहना लगता रंग चलो इधर है गाइया गुईया अंदर बनिया हाँ भी चलिए नींद ही होनी इन्हें खा खा के खाने लगी देखिया कर चलो हम चलिए टाइम टाइम कितना हो गया सवा चार वाह डैडी ने एक बार नहीं फोन चक्के कितनी बारी मैं कर लिया और चलो चलो देखना खोल गए थे पहला एक अंदर रह गया रौला पाता सी अज वर्ल्ड कप चल रहा मामा वर्ल्ड कप दवाए आ है ना चलो ये धोनी है वो कालू है चलो चंगा बाय आज फिर ठीक है आऊंगा कदों आऊंगा चल ठीक है चलिए दोबारा कहो भाई दोबारा मेनू नहीं सुनिया चलो जी चार बज के 15 मिनट हो गए एक होर बंदा मैं डैडी फोन नहीं चुका पता नहीं सो दूजे बंडे आ गया घरे आके कप्तान नूं भी घुमाता कप्तान हुण बह गया पौड़ी थले पड़के डैडी भी सवेर के खेतों में भी उसे होने ही आए मटर पानी जो लाने पेगा मटर की लड़ाई फिर जल्दी हो जानी अपने पर 10 दिन के बच्चे
ਤੇ ਦੂਜੀ ਰਿਸ਼ਤੇਦਾਰ 'ਚ ਵੀ ਗਏ ਸੀ, ਉੱਥੇ ਵੀ ਇੱਥੇ ਪੌਣਾ ਘੰਟਾ ਬੈਠੇ ਹਾਂ ਅਤੇ ਮੈਂ ਲੱਗਦਾ ਮੁੜ ਕੇ ਜਦ ਵਲੋਗ ਬਣਾਏ ਨਹੀਂ ਆਪਾਂ ਸ਼ਾਇਦ ਯਾਦ ਭੁੱਲ ਗਿਆ ਕਿਉਂਕਿ ਉੱਥੇ ਬੇਬੀ ਹੋਇਆ ਉਹਨਾਂ ਦੇ ਅਤੇ ਤਾਂ ਕਰਕੇ ਆਪਣਾ ਉੱਧਰ ਖੇਡਣ 'ਚ ਧਿਆਨ ਪੈ ਗਿਆ ਅਤੇ ਟਾਈਮ ਨਹੀਂ ਲੱਗ ਗਿਆ ਉਧਰਲੇ ਪਾਸੇ। ਅਤੇ ਹੁਣ ਮੈਂ ਇੱਧਰ ਖਾਣਾ ਰਸੋਈ ਦੇ ਵਿੱਚ ਦਾਲ ਗਰਮ ਹੁੰਦੀ ਸਬਜ਼ੀ ਅਤੇ ਕੈਰਨ ਦੇ ਮੰਮੀ ਰੋਟੀ ਬਣਾਉਂਦੇ ਆ। ਮੈਂ ਕਿਹਾ ਡੈਡੀ ਨੂੰ ਹੁਣੇ ਰੋਟੀ ਖਿਲਾ ਦਿੰਦਾ ਕਿਉਂਕਿ ਡੈਡੀ ਸਵੇਰ ਦੀ ਰੋਟੀ ਖਾ ਕੇ ਗਏ ਸੀਗੇ, ਕਾਫੀ ਟਾਈਮ ਹੋ ਗਿਆ। ਡੈਡੀ ਕਿੱਧਰ? ਉੱਧਰ ਹੀ ਆ। ਉੱਧਰ ਕਾਹਤੇ ਪੈ ਗਿਆ ਅੱਜ? ਹੈ ਕਮਰਾ ਪਸੰਦ ਆ ਗਿਆ ਡੈਡੀ? ਅਜੇ ਉੱਧਰ ਬਹਿ ਗਿਆ ਹੈ, ਕਮਾਲ ਹੋ ਗਈ। ਓਹੋ ਤੂੰ ਤਾਂ ਧੂੰਆਂ ਹੀ ਬਹੁਤ ਧੂੰਆਂ ਕੀਤਾ ਪਿਆ, ਕਮਾਲ ਦੀ ਗੱਲ। ਇੰਨੀਆਂ ਤੁਸੀਂ ਰੋਟੀਆਂ ਲਵੇਣੀ, ਜਿੰਨਾ ਮੂੰਹ ਕਾਲਾ ਕਰ ਲੈਣਾ ਮੈਨੂੰ ਲੱਗਦਾ। ਕਮਾਲ ਦੀ ਗੱਲ ਹੋ ਗਈ। ਉਦਾਂ ਮੈਂ ਤਾਂ ਐਗਜ਼ਾਮਪਲ ਦਿੱਤੇ ਵੀ ਜਦੋਂ ਤੁਸੀਂ ਧੂੰਆਂ ਕੀਤਾ ਇਹਨਾਂ, ਇੰਨਾ ਧੂੰਆਂ ਬਾਲਣ ਦਾ ਇਹ ਕਿਹਨੇ ਪਾਇਆ? ਕਰਨ ਨੇ ਭੁੱਖ ਨੀ ਲੱਗਦੀ ਫਿਰ ਇਹਨੂੰ। ਅੱਜ ਚੰਗਾ ਮਾਮੀ ਨੇ ਬਣਾਇਆ ਬਹੁਤ ਕੁਛ ਤਾਂ ਕਰਕੇ। ਸਹੀ ਗੱਲ ਆ, ਤੇ ਅੱਜ ਬਹੁਤ ਖਾਧਾ ਪੀਤਾ ਆ, ਮੈਨੂੰ ਤਾਂ ਆਪ ਨਹੀਂ ਇੱਥੇ ਭੁੱਖ ਲੱਗੀ ਹੈਗੀ। ਹੁਣ ਮੈਂ ਜਾ ਕੇ ਦੇਖਾਂ ਸਬਜ਼ੀ ਉੱਧਰ, ਹੋਰ ਨਾ ਕੰਮ ਹੋਰ ਹੁੰਦਾ ਲੱਗਦਾ ਮੈਨੂੰ। ਹੋਰ ਬਾਅਦ 'ਚ ਪਤਾ ਲੱਗੇ ਵੀ ਕੋਈ ਮੈਨੂੰ ਗਾਲਾਂ ਪੈ ਗਈਆਂ। ਰਾਈਸ ਰੂਈਸ ਨਹੀਂ ਅੱਜ, ਮੈਨੂੰ ਤਾਂ ਭੁੱਖ ਤਾਂ ਹੈ ਨਹੀਂ ਗੀ। ਦੇਖ ਲਾਂਗੇ, ਰਾਈਸ ਵੀ ਖਾ ਲਾਂਗੇ ਥੋੜ੍ਹੇ ਜਿਹੇ ਅੱਜ, ਬਈ ਨਾਨਕਿਆਂ ਨੇ ਬਹੁਤ ਸੇਵਾ ਕੀਤੀ ਤਾਂ ਕਰਕੇ ਫਿਰ ਹੁਣ ਦਿਲੇ ਨਹੀਂ ਕਰਦਾ ਕੁਝ ਖਾਣ ਪੀਣ ਨੂੰ। ਤਿੰਨ ਚਾਰ ਤਰ੍ਹਾਂ ਦੀਆਂ ਸਬਜ਼ੀਆਂ ਸੀ, ਦਹੀਂ ਸੀ, ਫਿਰ ਰੋਟੀਆਂ ਵੀ ਚੱਲਣ ਦੇ। ਅੱਜ ਤਾਂ ਉਹਨੂੰ ਮਿੱਠਾ ਅਸੀਂ ਮਨਾ ਕਰਦਾ, ਕਹਿੰਦੇ ਮਿੱਠਾ ਹੀ ਬਣਾਉਣਾ ਅਸੀਂ। ਠੀਕ ਆ, ਚਲੋ ਬਾਕੀ ਵੀ ਕਰਦੇ ਬਲੋਗ ਕੰਟੀਨਿਊ। ਡੈਡੀ ਦੀ ਰੋਟੀ ਦੇ ਦਿੱਤੀ, ਡੈਡੀ ਦੇ ਇੱਧਰ ਹੀ ਸੈਟਅਪ ਕਰ ਲਿਆ ਕਿਉਂਕਿ ਮੱਝ ਆਪਣੀ ਸੋਨੇ ਵਾਲੀ ਆ। ਅਤੇ ਆਹ ਦੇਖੋ ਡੈਡੀ ਖੇਤਾਂ 'ਚ ਕੀ ਲੈ ਕੇ ਆਇਆ, ਸੱਪ ਦੀ ਕੰਜ ਕਿੱਡਾ ਪਾਸ ਅਸੀਂ ਦੇਖੋ ਆਹ ਸਹਿਰਿਆ ਅਤੇ ਆਹ ਪੂਰੀ ਕੰਜ ਤਿੰਨ ਘੱਟ ਹਾਂ 9 ਫੁੱਟ। ਜਿੱਦਣ ਮੈਂ ਇੱਕ ਦਿਨ ਪਾਣੀ ਲਾਉਂਦਾ ਸੀ ਉਦੋਂ ਮੈਂ ਵੀ ਦੇਖੀ ਉਸੇ ਖੇਤ ਦੇ ਵਿੱਚ, ਕਪਤਾਨ ਦਾ ਜਦ ਹੀ ਆਇਆ, ਕਪਤਾਨ ਦਾ ਧਿਆਨ ਇੱਥੇ ਹੀ ਆ। 9 ਫੁੱਟ ਤਾਂ ਹੋਣਾ ਘੱਟੋ ਘੱਟ, ਮਤਲਬ ਉਦਣ ਮੈਂ ਇੱਕ ਦਿਨ ਪਾਣੀ ਲਾਉਂਦਾ ਸੀ ਇਸੇ ਖੇਤ 'ਚ, ਡੈਡੀ ਉਦੋਂ ਮੈਂ ਵੀ ਇੱਥੇ ਲਾਇਆ ਨਾ ਰਾਹ ਵਾਲੇ ਖੇਤ 'ਚ ਨੂੰ, ਅਤੇ ਉਦਣ ਵੀ ਮੇਰੇ ਸਾਹਮਣੇ ਤਾਂ ਸੱਪ ਨੇ ਤਾਂ ਕੰਜ ਛੱਡੀ ਨਾ, ਮੈਂ ਇੱਦਾਂ ਮੂੰਹ ਘੁਮਾਏ ਖੜਾ ਇੱਦਾਂ ਹੀ ਹੋਇਆ, ਅਤੇ ਮੂਹਰੇ ਇੱਦਾਂ ਕੰਜ ਮੇਰੇ ਉਹਦੇ ਉਦੋਂ ਮੇਰੇ ਕੋਲੋਂ ਲੰਘ ਗਿਆ, ਅਤੇ ਇਹ ਪੱਕਾ ਹੀ ਰਹਿੰਦਾ ਸੱਪ ਉੱਥੇ। ਅਤੇ ਆਹ ਦੇਖੋ ਕਿੱਡੀ ਕੰਜ ਆ, 9 ਫੁੱਟ ਦੀ ਆ। ਅਤੇ ਡੈਡੀ ਨੇ ਕੀ ਕੀਤਾ, ਡੈਡੀ ਕਿੱਦਾਂ ਲੈ ਕੇ ਆਇਆ? ਡੈਡੀ ਗਲ 'ਚ ਪਾ ਕੇ ਚੱਕ ਲਿਆ ਹੈਗਾ ਉਹਨੂੰ। ਹਾਂ ਡੈਡੀ ਕਹਿੰਦਾ ਵੀ ਟੁੱਟ ਨਾ ਜਾਵੇ ਤਾਂ ਕਰਕੇ, ਇਹ ਵਧੀਆ ਹੁੰਦੀ ਕਹਿੰਦੇ ਜੇ ਅੱਖਾਂ ਉੱਖਾਂ ਦੁਖਦੀਆਂ ਹੁਣ ਅੱਖਾਂ ਲਈ। ਹਾਂ ਅੱਖਾਂ ਉੱਖਾਂ ਦੁਖਦੀਆਂ ਹੁਣ ਤਾਂ ਉਹਲੇ ਠੀਕ ਹੈ, ਜਦ ਤੱਕ ਕਪਤਾਨ ਇਸ ਅੰਦਰ ਆ ਕੇ ਸੁੰਘ ਕੇ ਬਸ ਮੁੜ ਜਾਂਦਾ ਪਿੱਛੇ ਨੂੰ, ਡਰਦਾ ਆ ਇਹਨੂੰ ਜਿੱਦਾਂ ਨਾ ਹੁੰਦਾ ਪਤਾ ਲੱਗ ਜਾਂਦਾ ਜਾਨਵਰ ਨੂੰ ਕੋਈ ਇੱਦਾਂ ਦੀ ਚੀਜ਼ ਹੈ। ਡੈਡੀ ਹੋਰ ਕੁਝ ਚਾਹੀਦਾ? ਰੋਟੀਆਂ ਬਸ ਠੀਕ ਹੈ। ਡੈਡੀ ਨੇ ਇੱਧਰ ਸੈਟਅਪ ਆਪਣਾ ਤਾਂ ਕਰ ਲਿਆ ਕਿਉਂਕਿ ਮੱਝ ਆਪਣੀ ਸੋਨੇ ਵਾਲੀ ਆ, 2-4 ਦਿਨਾਂ 'ਚ, ਅਤੇ ਉਹ ਖਿਆਲ ਰੱਖਣਾ ਪੈਂਦਾ ਉਹਦਾ। ਡੈਡੀ ਕਹਿੰਦਾ ਫਿਰ ਇੱਥੋਂ ਕੋਲੋਂ ਮੈਨੂੰ ਸੌਖਾ ਆ, ਵੈਸੇ ਤਾਂ ਅਸੀਂ ਵੀ ਉੱਠ ਉੱਠ ਕੇ ਦੇਖ ਲਈਦਾ ਪਰ ਡੈਡੀ ਨੂੰ ਫਿਰ ਜ਼ਿਆਦਾ ਪਤਾ ਹੈ। ਡੈਡੀ ਤਾਂ ਫਿਰ ਘੰਟੇ 1.5 ਘੰਟੇ ਤੋਂ ਉੱਠੇ ਕੱਢਦਾ, ਆਪਾਂ ਤਾਂ ਫਿਰ 12-1 ਵਜੇ ਤੱਕ ਘੁੰਮ ਲਈਦਾ, ਮੁੜ ਕੇ ਫਿਰ ਨੀਂਦ ਆ ਜਾਂਦੀ, ਫਿਰ ਨਹੀਂ ਪਤਾ ਲੱਗਦਾ ਇੱਦਾਂ। ਕਰਨ ਕਰਨ ਕਿੱਥੇ ਗਏ? ਪਹਿਲਾਂ ਕਿਉਂ ਦਿਖਾਵਾਂ ਆ ਜਾ, ਸਾਨੂੰ ਵੀ ਦਿਖਾਵਾਂ ਕੰਜ ਦੇਖ ਲਾ ਜੋ। ਓਹੋ ਚਲੋ ਰੋਕ ਕੇ ਦਿਖਾਉਣਾ ਅਤੇ ਕਰਨ ਨੂੰ ਦਿਖਾਉਂਦੇ, ਕਰਨ ਦਾ ਰਿਐਕਸ਼ਨ ਦੇ ਦੇ। ਕਹਿੰਦੇ ਕਹਿੰਦੀ ਉਹ ਕੀ ਕਰਨੀ ਸੀ, ਉਹ ਕਹਿੰਦੇ ਚੱਕ ਲਿਆਂਦੀ ਇੱਦਾਂ। ਕਹਾਂ ਤੇਰਾ ਮੰਜਾ ਵੀ ਡੈਡੀ ਕੋਲ ਡਾ ਦਈਏ ਪੁੱਤ, ਓਏ ਇੱਥੇ ਹੀ ਬੈਠਦਾ ਹੀ ਅੰਦਰ ਬਹਿ ਜਾ ਕਰ ਜਾ ਕੇ, ਠੀਕ ਆ? ਪਰ ਅੱਜ ਸ਼ਾਇਦ ਡਰਦਾ ਕਰਕੇ ਨਾ ਜਾਵੇ ਉੱਥੇ, ਪਰ ਜਿਹੜਾ ਮੰਜਾ ਡਾ ਕੇ ਦੇਖਦੇ ਹਾਂ ਇਹ ਡੈਡੀ ਕੋਲ ਆਰਾਮ ਨਾਲ ਪੈ ਜਾਣਾ, ਚਾਹੁੰਦਾ ਮੇਰੇ ਕੋਲ ਬੰਦਾ ਹੋਵੇ ਕੋਈ ਤਦ ਅੰਦਰ ਨੂੰ ਭੱਜਦਾ ਰਹਿੰਦਾ। ਚੱਲ ਬਾਹਰ ਖੜ, ਚਲੋ ਫਿਰ ਚੱਲਦੇ ਹਾਂ ਇੱਕ ਵਾਰੀ। ਕਰਨ ਧੂਫ ਦਿੰਦੀ ਦਿੰਦੀ ਮਤਲਬ ਆ ਵੀ ਚੱਲ ਗਈ ਉੱਧਰ, ਨਹੀਂ ਸਾਰੇ ਪਾਸੇ ਧੂਫ ਦਿੰਦੀ ਸ਼ਾਇਦ ਜੇ ਨਾ ਪੁੱਛਿਆ ਹੋਊਗਾ, ਕਿਉਂਕਿ ਆਪਾਂ ਐਤਵਾਰ ਨੂੰ ਫਿਰ ਘਰੇ ਜੋਤ ਕਰੀਦੀ ਆ ਅਤੇ ਨਾਲ ਧੂਫ ਦੇਈਦਾ। ਹੈਲੋ ਜਾਇਆ ਜੀ ਦੇਖ ਆਈ? ਓਹੋ ਇਕੱਲੀ ਦੇਖ ਆਈ? ਚੱਲ ਪਹਿਲਾਂ ਤਾਂ ਮੈਂ ਕਿਸੇ ਨਾਲ ਦਿਖਾ ਗਿਆ ਵਾ। ਚਲੋ ਚਲੋ ਵਾਹਿਗੁਰੂ। ਕਪਤਾਨ ਤਾਂ ਡਰਿਆ ਪਿਆ ਇਹਨੂੰ ਪੂਰਾ, ਉਹ ਕਿਹੜਾ ਅਸਲੀ ਆ ਕਪਤਾਨ? ਚੱਲ ਦੇ ਕਰਨ ਕਹਿੰਦੇ ਦੇਖ ਕੇ ਨਹੀਂ ਆਈ, ਹੁਣ ਕਹਿੰਦੀ ਮੈਂ ਦੇਖ ਕੇ ਨਹੀਂ ਆਈ। ਮੈਂ ਮੱਥਾ ਟੇਕਦੀ, ਮੈਨੂੰ ਇਦਾਂ ਨਹੀਂ ਸੁਣਦਾ ਹੁੰਦਾ ਕੋਈ। ਓਹੋ ਬੁੜੀ ਹੋਈ ਨਹੀਂ ਮੱਥਾ ਟੇਕਦੀ?
ਚਾਰ ਮੰਮੀ ਲਾਈਟ ਵੀ ਬੰਦ ਕਰ ਦਿੱਤੀ ਮੰਮੀ ਮੇਰੀਆਂ ਰੋਟੀਆਂ ਭੱਠੀ ਤੇ ਸੁੱਟ ਦੋ ਸਾਹਮਣੇ ਕੂਲਰ ਦੇ ਉੱਪਰ ਪਈ ਆ ਦੇਖ ਕੇ ਕੀ ਆ ਚੱਲ ਰੋਟੀਆਂ ਦੀ ਗੱਲ ਸੁੱਟਣੀ ਉੱਪਰ ਦੇ ਚੱਲ ਓਹੋ ਡੈਡੀ ਨੇ ਤਾਂ ਲਾਈਟ ਹੀ ਬੰਦ ਕਰ ਲਈ ਡੈਡੀ ਸੌਂ ਵੀ ਗਏ ਤੁਸੀਂ ਜੁਦੇ ਹੋ ਗਏ ਸਾਡੇ ਨਾਲ ਨੌ ਫੁੱਟ ਦਾ ਘੱਟੋ ਘੱਟ ਤੈਨੂੰ ਉਹੀ ਕਹਿੰਦਾ ਅੱਜ ਦਿਖਾਉਣਾ ਮੂੰਹ ਦੇਖਾਂਗੀ ਤੈਨੂੰ ਦਿਖਦੀਆਂ ਅੱਖਾਂ ਆਉਂਦੀਆਂ ਨਾ ਸੰਤ ਤੂੰ ਇਹ ਸੋਚ ਪਿਆ ਹੈਲੋ ਨੌ ਫੁੱਟ ਦੀ ਕੰਜ ਰਾਣੀ ਟੁੱਟਣ ਵੀ ਦਿੱਤੀ ਕਿੱਦਾਂ ਲੈ ਕੇ ਆਓਗੇ ਦੱਸ ਦੇਖ ਲਾ ਥਲਾ ਕੇ ਤੋੜ ਨਾ ਨਹੀਂ ਉੱਦਾਂ ਦੇਖ ਲਾ ਇੱਦਾਂ ਫੜ ਕੇ ਕੀ ਹੋਇਆ ਲੈ ਦੱਸ ਤਾਂ ਕਿਆ ਹੋ ਗਿਆ ਇਹੀ ਸੀ ਮੇਰੇ ਕੋਲ ਇਹੀ ਲੱਗ ਗਿਆ ਸੀ ਕੰਜ ਮੈਂ ਤਾਂ ਇੱਦਾਂ ਛੱਡਿਆ ਡੈਡੀ ਲਿਆ ਪੂਛ ਆ ਸਾਰੀ ਕਪਤਾਨ ਡਰਿਆ ਕਪਤਾਨ ਆਉਂਦਾ ਕਪਤਾਨ ਆ ਕੇ ਇੱਦਾਂ ਹੀ ਦੇਖਦਾ ਕੂਲਰਾਂ ਤੇ ਡਰਦਾ ਆ ਡਰਦਾ ਆ ਹਾਂ ਹਾਂ ਨੌ ਫੁੱਟ ਦਾ ਇਹ ਸਹੀ ਗੱਲ ਆ ਇਹਦਾ ਮੰਜਾ ਇੱਥੇ ਡੈਡੀ ਕੋਲ ਲਾ ਦੇਣਾ ਮੈਂ ਕਿਹਾ ਹੈਲੋ ਤਾਂ ਇਹਨੂੰ ਮੈਂ ਵੀ ਆ ਜਾਂਦੀ ਹੱਥ ਆਪਾਂ ਜਾ ਉਦਣ ਮੈਂ ਪਾਣੀ ਲਾਉਂਦੇ ਉਦਣ ਵੀ ਸੇਮ ਇਹੀ ਸੀਗਾ ਏਡਾ ਬੜਾ ਏਡੀ ਕੰਜ ਛੱਡ ਕੇ ਗਿਆ ਸੀ ਅੱਜ ਡੈਡੀ ਲਾਉਂਦਾ ਕੱਲਾ ਹੀ ਸੀ ਬੰਦੇ ਉਦਣ ਵੀ ਇੱਕੋ ਕੰਜ ਸੀਗੀ ਹਾਂ ਇਹਦਾ ਮੰਜਾ ਮੈਂ ਡੈਡੀ ਕੋਲ ਲਾ ਦਈਏ ਇੱਥੇ ਹਨਾ ਚੱਲ ਚਾਹ ਪੀਣ ਡੈਡੀ ਡੈਡੀ ਕਹਿੰਦਾ ਫਿਰ ਇੱਧਰੋਂ ਮੱਝ ਲੱਗ ਗਈ ਹਨਾ ਮੱਝ ਵੀ ਡੈਡੀ ਦੇਖ ਲੈਂਦਾ ਹਾਂ ਚਲੋ ਤੇ ਮੈਂ ਕਹਿੰਦਾ ਤੈਨੂੰ ਇਹਦਾ ਮੰਜਾ ਡਾ ਦਈਏ ਇੱਥੇ ਕੋਲੇ ਡੈਡੀ ਦੇ ਕਿ ਡਰਦਾ ਹੈ ਉੱਥੇ ਉਹਦੇ ਕੋਲੋਂ ਚਲੋ ਦੇਖਦੇ ਹਾਂ ਨਹੀਂ ਨਹੀਂ ਕਰਨ ਲੜ ਪਈ ਮੇਰੇ ਨਾਲ ਕਹਿੰਦੇ ਤੂੰ ਆਪਣੇ ਫੋਨ ਨੂੰ ਕਹਿੰਦੇ ਹੱਥ ਲਾਇਆ ਨਾਲ ਹਾਂ ਕਪਤਾਨ ਦੇਖ ਲਾ ਉਹ ਇਹ 'ਚ ਕੁਛ ਨਹੀਂ ਹੁੰਦਾ ਅਤੇ ਬਾਕੀ ਸਾਨੂੰ ਇਹ ਕਮੈਂਟ ਕਰਕੇ ਦੱਸਿਓ ਵਧੀਆ ਹੁੰਦੀ ਰੱਖਣੀ ਡੈਡੀ ਤਾਂ ਤੁਹਾਨੂੰ ਇੱਦਾਂ ਹੀ ਕਹਿ ਦਿੰਦਾ ਛੁੱਟੇ ਹੁੰਦੇ ਤੋਂ ਲੈ ਕੇ ਹੁਣ ਤੁਸੀਂ ਇਹ ਵਧੀਆ ਹੁੰਦੀ ਅੱਖਾਂ ਉੱਖਾਂ ਦੁੱਖਦੀ ਹੁਣ ਤਾਂ ਉਂਗਲ ਲਾ ਲਓ ਅੱਖਾਂ ਨੂੰ ਠੀਕ ਹੋਈ ਨਹੀਂ ਅੱਖਾਂ ਪਤਾ ਨਹੀਂ ਹੁਣ ਹੈ ਦੱਸਿਓ ਕਮੈਂਟ ਕਰਕੇ ਹਾਂ ਕੀ ਹੋ ਗਿਆ ਡਰ ਗਏ ਤੈਨੂੰ ਦਿਖਾਉਣਾ ਵੀ ਮੈਂ ਦੇਖਿਆ ਉਹਦਾ ਆਪਣਾ ਘਾਟਾ ਆ ਇੱਕ ਤੈਨੂੰ ਦਿਖਾਉਣਗੇ ਉੱਪਰੋਂ ਮੈਂ ਆਪਣੇ ਦੁਆਲੇ ਤੇ ਲਾ ਲਿਆ ਚਲੋ ਸਹੀ ਆ ਤੇ ਬਾਕੀ ਆਹ ਵਾਲਾ ਵਲੌਗ ਨਾ ਆਪਾਂ ਇੱਥੇ ਐਂਡ ਕਰਦੇ ਹਾਂ ਤੇ ਤੁਹਾਨੂੰ ਮਿਲਦੇ ਹੁਣ ਅਗਲੇ ਵਲੌਗ ਦੇ ਵਿੱਚ ਜੇ ਵਲੌਗ ਵਧੀਆ ਲੱਗਿਆ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤੇ ਵੀਡੀਓ ਨੂੰ ਕਰ ਦਿਓ ਲਾਈਕ ਸੋਹਣਾ ਜਿਹਾ ਕਮੈਂਟ ਜ਼ਰੂਰ ਕਰਿਓ ਤੇ ਚੰਗਾ ਜੀ ਬਾਏ ਬਾਏ।